सतगुरु आवन गे तेरा पावन गे कर मेरे जी मैं सद के जावा उस वेले जी मैं सद के जावा उस वेले पढ़ो सतगुर आवन गे तेरा पावन गे धन बाबा जी मेरे जी मैं सद के जावा उस वेले एक बारी संगत बोले सतगुर वाह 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 जी नी मैं फुला वाला सन लामा नी मैं फुला वाला सन लाया नी मैं फुला वाला सन उते सतगुर नू मैं बिठाया जदों होणगे दया कर देणगे निहाल साईं मेरे जी मैं के जावा उस वेले जी मैं सदके जावा उस वेले हाँ जी सतगुर जी मैं बाबा आनंद सिंह जी जदों इत्थे कच्ची थां हुंदी सी ना ते पंज सत सेवादार गए रेलवे दी लीह उत्तों पत्थर चक लिया कि मीह आउंदा साडियां झुग्गियां झोंपड़ियां साडियां कुलियां रुढ़ जांदियां आपां पक्का मकान बनावांगे इत्थे बाबा जी तों नहीं पुछिया ते रेलवे दी लीह तों बट्टे लै आए पत्थर ਤੇ ਲਿਆ ਕੇ ਟੋਆ ਪੱਟ ਕੇ ਤੇ ਵੀ ਨੀਂਹ ਭਰ ਰਹੇ ਸੀ ਬਾਬਾ ਜੀ ਕਹਿੰਦੇ ਇਹ ਕੀ ਕਰਦੇ ਹੋ ਬਾਬਾ ਜੀ ਆ ਗਏ ਅੰਦਰੋਂ ਕਹਿੰਦੇ ਇਹ ਕੀ ਕਰਦੇ ਹੋ ਕਹਿੰਦੇ ਬਾਬਾ ਜੀ ਪੱਕਾ ਸੱਚਖੰਡ ਬਣਾਉਣੇ ਆ ਬੋਲੋ ਵਾਹਿ ਬਾਬਾ ਜੀ ਕਹਿੰਦੇ ਉਹਦੇ ਵਿੱਚ ਕਿਹਨੂੰ ਬਿਠਾਓਗੇ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਬਾ ਜੀ ਕਹਿੰਦੇ ਪੱਥਰ ਚੋਰੀ ਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਭਾਲਦੇ ਹੋ ਪੱਥਰ ਚੋਰੀ ਲੈ ਕੇ ਆਏ ਹੋ ਤੇ ਸਤਿਗੁਰੂ ਨੂੰ ਕਹਿੰਦੇ ਹੋ ਵੀ ਸਾਡੇ ਘਰ ਆ ਜਾ ਕਹਿੰਦੇ ਜਾਓ ਉੱਥੇ ਰੱਖ ਕੇ ਆਓ ਜਿੱਥੋਂ ਚੱਕ ਕੇ ਲਿਆਏ ਹੋ ਬਾਬਾ ਜੀ ਨੇ ਵਚਨ ਕੀਤਾ ਜਿਹਦਾ ਵਿਹਾਰ ਸ਼ੁੱਧ ਹੈ ਉਹਦਾ ਹੀ ਪਰਮਾਰਥ ਸ਼ੁੱਧ ਹੈ ਜਿਹਦਾ ਵਿਹਾਰ ਝੂਠਾ ਹੈ ਮੈਲਾ ਹੈ ਉਹਦਾ ਪਰਮਾਰਥ ਕਦੇ ਵੀ ਪ੍ਰਵਾਨ ਨਹੀਂ ਹੋ ਸਕਦਾ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਇੱਕ ਵਾਰੀ ਪੜ੍ਹ ਦਿਓ ਪਿਆਰ ਨਾਲ ਜੀ ਸਤਿਗੁਰ ਆਵਣ ਗੇ ਪਾਵਣ ਕਰ ਮੇਰੇ ਜੀ ਮੈਂ ਸਦਕੇ ਜਾਵਾ ਉਸ ਵੇਲੇ ਵਾਹ ਜੀ ਵਾਹ ਜੀ ਮੈਂ ਸਦਕੇ ਜਾਵਾ ਉਸ ਵੇਲੇ ਸਤਿਗੁਰ ਆਵਣ ਗੇ ਤੇਰਾ ਆਵਣ ਗੇ ਘਰ ਮੇਰੇ ਜੀ ਮੈਂ ਸਦਕੇ ਜਾਵਾ ਉਸ ਵੇਲੇ